ਤਰਨਤਾਰਨ ਵਿਖੇ ਘਰ ਵਿੱਚ ਚੋਰਾਂ ਨੇ ਆਪਣਾ ਹੱਥ ਸਾਫ਼ ਕਰਦਿਆਂ ਨਗਦੀ ਅਤੇ ਗਹਿਣੇ ਲੈ ਕੇ ਰਫੂ ਚੱਕਰ ਹੋ ਗਏ। ਬਲਜੀਤ ਸਿੰਘ ਜੋ ਕਿ ਇੱਕ ਨਿੱਜੀ ਅਖਬਾਰ ਦਾ ਪੱਤਰਕਾਰ ਹੈ, ਸਾਰਾ ਪਰਿਵਾਰ ਵਿਆਹ ਵਿੱਚ ਗਿਆ ਸੀ ਕਿ ਮਗਰੋਂ ਚੋਰ ਬਾਰੀ ਰਾਹੀਂ ਘਰ ਵਿੱਚ ਵੜ ਗਏ ਅਤੇ ਪੂਰੇ ਘਰ ਦੀ ਤਲਾਸ਼ੀ ਲਈ ਅਲਮਾਰੀਆਂ ਖੋਲ੍ਹ ਕੇ ਅਤੇ ਤੋੜ ਕੇ ਗਹਿਣੇ ਅਤੇ ਨਗਦੀ ਲੈ ਕੇ ਫਰਾਰ ਹੋ ਗਏ। ਅਸੀਂ ਨਾ ਅੱਜ ਕਿਸੇ ਲੜਕੀ ਦਾ ਵਿਆਹ ਕਰਨਾ ਸੀ, ਅਸੀਂ ਆਪਣੇ ਤਰਫੋਂ ਆਪਣੇ ਪਰਿਵਾਰ ਵੱਲੋਂ ਇੱਕ ਲੜਕੀ ਗਰੀਬ ਦਾ ਵਿਆਹ ਕਰਨ ਗਏ ਹੋਏ ਸੀ ਅੰਮ੍ਰਿਤਸਰ। ਅਤੇ ਜਦ ਅਸੀਂ ਆਏ ਹਾਂ ਡੋਲੀ ਟਾਲੀ ਤੋੜ ਕੇ ਅਤੇ ਦੇਖਿਆ ਕਿ ਸਾਡੇ ਬੂਹੇ ਵੈਸੇ ਬਾਹਰੋਂ ਬੰਦ ਸੀ ਅਤੇ ਦੇਖਿਆ ਕਿ ਉੱਪਰ ਜਿਹੜੀ ਆ ਘੋੜੀਆਂ ਵਾਲੀ ਸਾਡੀ ਜਿਹੜੀ ਬਾਰੀ ਆ ਉਹ ਥਾਣੀ ਜਿਹਨਾਂ ਚੋਰਾਂ ਨੇ ਪ੍ਰਵੇਸ਼ ਕੀਤਾ ਅਤੇ ਸਾਡੇ ਜਿੰਨੇ ਵੀ ਕਮਰਿਆਂ ਦੀਆਂ ਅਲਮਾਰੀਆਂ ਵਾ ਟੋਟਲੀ ਅਤੇ ਉਹ ਸਾਰੀਆਂ ਖੁੱਲ੍ਹੀਆਂ ਪਈਆਂ ਸੀ ਅਤੇ ਖਲਾਰਾ ਪਿਆ ਹੋਇਆ ਸੀ ਅਤੇ ਜਿਹਦੀ ਤਲਾਹ ਅਸੀਂ ਨਾਗੀ ਥਾਣਾ ਸੀ ਉਸ ਵੇਲੇ ਕੀਤੀ ਆ। ਪੁਲਿਸ ਨੇ ਆਣ ਕੇ ਦੇਖਿਆ ਵਾ ਮਾਹੌਲ ਅਤੇ ਫਿੰਗਰਪ੍ਰਿੰਟ ਵਗੈਰਾ ਕੋਈ ਵੀ ਨਹੀਂ ਆਇਆ। ਪੁਲਿਸ ਵੀ ਲਗਭਗ 1.25 ਘੰਟੇ ਬਾਅਦ ਆਈ ਆ ਅਤੇ ਉਹ ਤੋਂ ਬਾਅਦ ਨਾਗੀ ਜੀ ਸਾਡਾ ਮਤਲਬ ਕਿ ਇੱਕ ਸਾਡੇ ਅਲਮਾਰੀ ਦੇ ਵਿੱਚੋਂ ਗਹਿਣਾ ਥੋੜ੍ਹਾ ਬਹੁਤਾ ਗਿਆ ਵਾ, ਕੋਈ ਨਗਦੀ ਗਈ ਆ। ਹੁਣ ਇਹ ਚੰਗੀ ਤਰ੍ਹਾਂ ਚੈੱਕ ਕਰਾਂਗੇ ਸਾਰੀਆਂ ਅਲਮਾਰੀਆਂ ਅਤੇ ਫਿਰ ਨਾ ਕਿ ਪਤਾ ਲੱਗੇਗਾ ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਵੀ ਇੱਥੇ ਜਿਹੜਾ ਵਾ ਘਰ ਦੇ ਵਿੱਚ ਜਿਹੜੀ ਆ ਫੋਰੈਸਟ ਸਕੂਲ ਦੇ ਸਾਹਮਣੇ ਜਿਹੜੀ ਚੋਰੀ ਹੋਈ ਆ, ਮੌਕੇ 'ਤੇ ਆਏ, ਮੌਕਾ ਹੀ ਵੇਖ ਲਿਆ ਵਾ। ਬਾਕੀ ਜੋ ਇਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਅਸੀਂ ਉਹ ਮੁਕੱਦਮਾ ਦਰਜ ਕਰਕੇ ਜਿਹੜੇ ਚੋਰ ਆ ਜਿਹਨਾਂ ਚੋਰੀ ਕੀਤੀ ਆ ਉਹਨਾਂ ਨੂੰ ਅੱਜ ਮਤਲਬ ਕਿ ਜਲਦੀ ਗ੍ਰਿਫਤਾਰ ਕਰਾਂਗੇ। ਤਰਨ ਤਾਰਨ ਤੋਂ ਵਿਜੇ ਕੁਮਾਰ ਦੀ ਰਿਪੋਰਟ, ਚੈਨਲ 2।